पिछले दिनों में सिद्धू मूसेवाले की मौत हुई है। मौत का दी बहुत भैड़ी तरीके नाल कतल होया है। ते आप सारे जानते हैं, मैं कनेडा सी उस दिन, उथे साडा प्रोग्राम सी, दीवान सी, ते उदन लंगर नहीं सी पकिया। मैं थोड़ा चिर कीर्तन ते कीता, मैं कुछ बोलिया भी, अद्धा घंटा लाया भी, पर उदन किसी ने भी रोटी नहीं सी खाधी, किसी ने प्रसादा नहीं सी। हुण सोचण वाली गल इह है, तुहाडे च बहुत बंदे इदां दे होणगे जिन्हां ने कदे सिद्धू दे गीत नहीं सी सुणे, बड़े बंदे इदां दे जिन्हां सुणिया ही नहीं। कुछ मुंडे सी, नौजवान सी, जिहड़े पंजाब दे बड़े फैन सी, पर जिहड़ा सिद्धू दा दुख लग्गिया ना लोकां नूं, दुख हर इक ने मनाया। उदण अद्धे पंजाब दे विच लोकां दे घरां च रोटी नहीं पकी, बहुत लोगों ने रोटी नहीं खाधी रात। और पहली बारी मैं यह महसूस किया कि लोगों को इदां लग्या जिवें साडे घर का कोई जी तुर गया। ते मैं ना कल जदों गया उन्हां दे घर, तुसीं मन्नणा नहीं, मेरे फोन ते नहीं कही, इत्थे साडे सिंघ भी सी, ते जिहड़ा नंबर साडे सिंघां दा कईआं कोल चलदा 2000 3000 5000 नंबर उहदे विच ने, ते व्हाट्सएप के उत्ते फोन के उत्ते सैकड़े नहीं हजारां मैसेज आए जिहड़े ये पुछदे सी तुसी उत्थे जा के आए सी उहदे मां प्यो किवें आ, उहनां दा हाल की। मैं कल सोचिया सी वी वीडियो उहनां नाल गलबात कर लां, सारिआं नूं पता लग जाएगा, सारे सुन लैणगे, पर कल उत्थे माहौल इदां दा सी कि वीडियो वगैरह कुछ नहीं बना सके। पर जिन्ना क मैं उत्थे बैठा, जिन्ना क मैं वेख्या, वेखो वीरो भैणो एक गल सोचनी पैनी है, वो गल वख है भी बंदा तूफान वर्गा सी, वो गल वख है कि वह बंदा जिथे जांदा सी रौनक लग जांदी सी, वो गल वख है कि बंदा भीड़ तो हट के चलता सी, पर है ते एक मां दा देसी जे टब्बर दा देसी जे पुत्त, सिंपल जिहा बंदा, सिंपल जिहा जमा ही सादा। उन्हां दे डैडी ने मैनूं कमरा विखाया, बैड विखाया, आह कमरा है, इत्थे पैंदा सी, आह सी सारा। ते जिहड़े मारन दीआं प्लैनिंगां करदे सी उन्हां ने उन्हां दे कमरे तक भी सोचिया होया सी वी कमरे तक भी असीं बंब सिटणा, जे उत्थे ना मारिया इदां मारना, ग्रनेड लैके आए सी, जे गोलियां ना मार सके ते गड्डी उड़ा देनी, प्लान करके सोच के वह बंदे मारन वास्ते आए सी। ते मैं जिन्ना गल समझिया, एक जिवें मां दा पुत नौजवान घर दे विच, मैं पुछिया उन्हां नाल गल्लां बातां करदा सी, मैं क्या की होया सी इत्थे भी जदों मैनूं मिलिया, मैं क्या भी उदां ते बड़ी चढ़ाई है, पर जदों गलबात करदा बिल्कुल ही सिंपल जिहा संगाऊ जिवें हुंदा ना कोई बंदा संगाऊ। सैकड़े इंटरव्यू कुड़ियां ने कीतियां, बस किसी भी कुड़ी की अख चख पा के नहीं वेखदा, नीवी पा के रखदा, इदां नहीं अख चख पा के गल करदा, जदों किसी लड़की नाल गल करदा ते अख नीवी पा लैंदा। शर्म कुड़ियां नूं कई वारी आउंदी गल करदियां नूं, पर शर्म ओह मनदा हुंदा सी जदों कुड़ियां नाल गल करदा सी, अख नीवी पा के गल करदा सी। सिंपल जिहा किन्ना चिर इत्थे बैठा रहा, किन्ना चिर गल्लां बातां करदा रहा। ते मैं कल पुछिया, मैं क्या किवें परिवार नूं मैं पुछदा सी, उहनां दे पिता नूं पुछिया, उहदे डैडी कहिंदे शाम नूं 2 घंटे दोस्तां दे नाल केड़ी लाउण वास्ते, जिवें उदां ही गड्डी लै के बाहर निकलो घर चों, थोड़ा जिहा हुंदा ही है कई वारी बंदा अंदर रह रहा कि भी आख जांदा कि चलो माड़ा जिहा गेड़ा दे आईए, कहिंदे बस इदां ही है, तुर पिया गड्डी च, चलो चलीए, चलो चलीए। बॉडीगार्ड सन 2, उहनां नूं कादे ते पाउंदा, गड्डी च सीटां ही 3 सी, 3 बंदे बह सकदे सी, 3 दोस्त सी, 2 नाल वाले, 1 आप बह गए, गड्डी आपणी नहीं,
ਉਹਨਾਂ ਦੇ ਪਿਤਾ ਨੇ ਦੱਸਿਆ ਕਹਿੰਦੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਵੱਲ ਜਾ ਰਹੇ ਸੀ ਕੋਈ ਬੰਦਾ ਗੱਡੀ ਤੋਂ ਆ ਰਿਹਾ ਉਹੀ ਗੱਡੀ ਤੇ ਗੱਡੀ ਵੇਖ ਕੇ ਕਹਿੰਦਾ ਯਾਰ ਬੜੀ ਸੋਹਣੀ ਗੱਡੀ ਤਿਆਰ ਕਰਾਈ ਹੈ ਉਹ ਬੰਦਿਆਂ ਨੂੰ ਪੁੱਛਿਆ ਕਿੱਥੋਂ ਤਿਆਰ ਕਰਾਈ ਹੈ ਕਹਿੰਦੇ ਗੱਡੀ ਤੂੰ ਲੈ ਜਾ 5-7 ਦਿਨ ਰੱਖ ਲੈ ਉਹ ਗੱਡੀ ਦੇ ਗਏ ਸੀ ਵੀ ਗੱਡੀ 5-7 ਦਿਨ ਚਲਾ ਲੈ ਤੇ ਗੱਡੀਆਂ ਦਾ ਸ਼ੌਂਕ ਸੀ ਗੱਡੀ ਦਾ ਸ਼ੌਂਕ ਸੀ ਉਹ ਗੱਡੀ ਦੇ ਕੇ ਗਏ ਸੀ ਆਪਣੀ ਨਹੀਂ ਸੀ ਕਿਸੇ ਬੰਦੇ ਨੇ ਗੱਡੀ ਕੁਝ ਦਿਨਾਂ ਵਾਸਤੇ ਦਿੱਤੀ ਸੀ ਉਹ ਕਹਿੰਦੇ ਉਹ ਗੱਡੀ ਦੇ ਵਿੱਚ ਬੈਠਾ ਮੈਂ ਕਿਹਾ ਮੈਂ ਚੱਲਦਾ ਨਾਲ ਕਹਿੰਦੇ ਮੈਂ ਗੱਡੀ ਗੱਡੀ ਪਜੈਰੋ ਉਹ ਟਾਇਰ ਪੈਂਚਰ ਸੀ ਗੱਡੀ ਦਾ ਇਹਨੇ ਨੂੰ ਬਾਹਰ ਗੱਡੀ ਖਲਾਰ ਲਈ ਕਹਿੰਦਾ 5 ਮਿੰਟ ਆਇਆ ਰੇੜੀ ਬਸ 5 ਮਿੰਟ ਆਇਆ ਬਸ ਇਹ ਗਿਆ ਤੇ ਆਇਆ ਆ ਗੋਲ ਗੱਪੇ ਖਾ ਕੇ ਆਉਣੇ ਨੇ ਹੁਣੀ ਆਇਆ ਇਹ ਕਿਹਾ ਕਹਿੰਦੇ ਨਿਕਲ ਮੈਂ ਉਹਨਾਂ ਦੀ ਮਾਂ ਨੂੰ ਪੁੱਛਿਆ ਮੈਂ ਕਿਹਾ ਮਾਤਾ ਜੀ ਤੁਸੀਂ ਕਿਵੇਂ ਇੱਕ ਗੱਲ ਜਿਹੜੀ ਮੈਨੂੰ ਵਧੀਆ ਲੱਗੀ ਉਹਨਾਂ ਦੇ ਘਰ ਜਾ ਕੇ ਮਨ ਨੂੰ ਇਹ ਵੇਖ ਕੇ ਹੋਇਆ ਵੀ ਉਹਦੇ ਮਾਂ ਪਿਓ ਦੋਵੇਂ ਕਾਇਮ ਸੀ ਡੈਡੀ ਨਾਲੋਂ ਮਾਂ ਜ਼ਿਆਦਾ ਕਾਇਮ ਸੀ ਮੈਂ ਇਹਦਾ ਸਾਹਮਣੇ ਬਹਿ ਕੇ ਪੁੱਛਦਾ ਮੈਂ ਕਿਹਾ ਮਾਤਾ ਤੁਸੀਂ ਕਿਵੇਂ ਹੋ ਠੀਕ ਹੈ ਭਾਈ ਮੈਂ ਤਾਂ ਠੀਕ ਹਾਂ ਤੁਹਾਡੀ ਸਿਹਤ ਕਿਵੇਂ ਹੈ ਮੈਂ ਤੇ ਠੀਕ ਹਾਂ ਮੇਰੀ ਸਿਹਤ ਕਿਵੇਂ ਹੈ 15 ਸਾਲ ਪਿੰਡ ਵਿੱਚ ਸਿੱਧੂ ਮੂਸੇਵਾਲੇ ਦੀ ਮਾਂ ਨੇ ਸਕੂਲ ਚਲਾਇਆ 15 ਸਾਲ ਪਿੰਡ 'ਚ ਸਕੂਲ ਚਲਾਇਆ ਉਹ ਪੜ੍ਹੀ ਲਿਖੀ ਔਰਤ ਪ੍ਰਾਈਵੇਟ ਸਕੂਲ ਚਲਾਇਆ ਬੜੀ ਹਿੰਮਤ ਵਾਲੀ ਲੋਕਾਂ ਨੇ ਫੋਟੋਆਂ ਵੇਖੀਆਂ ਨਾ ਜਦੋਂ ਸਿੱਧੂ ਦੀ ਮੌਤ ਹੋਈ ਸੀ ਜਦੋਂ ਜੂੜਾ ਗੁੰਦ ਦੀ ਦੀਵਾਈ ਸੀ ਨਾ ਵੀਡੀਓ ਦੋ ਚੀਜ਼ਾਂ ਨੇ ਹਰ ਬੰਦੇ ਨੂੰ ਰਵਾਇਆ ਇੱਕ ਜਦੋਂ ਸਿੱਧੂ ਦੀ ਮਾਂ ਉਹਦੇ ਵਾਲ ਗੁੰਦਦੀ ਸੀ ਤੇ ਇੱਕ ਜਦੋਂ ਉਹਦੇ ਪਿਓ ਨੇ ਪੱਗ ਲਾਈ ਸੀ ਦੋ ਗੱਲਾਂ ਹਰ ਬੰਦੇ ਦਾ ਕਾਲਜਾ ਨਿਕਲ ਗਿਆ ਸੀ ਹਰ ਬੰਦੇ ਦੀ ਅੱਖ ਰੋਈ ਸੀ ਕਹਿੰਦੇ ਵਾਲ ਮੇਰੇ ਤੋਂ ਵਹਾਉਂਦਾ ਹੁੰਦਾ ਸੀ ਭਾਵੇਂ ਵੱਡਾ ਹੋ ਗਿਆ ਵਾਲ ਉਹਨੇ ਕਹਿਣਾ ਮੇਰੇ ਤੂੰ ਜੂੜਾ ਕਰ ਦੇ ਮੈਂ ਗੁੰਦਦੀ ਸੀ ਵਾਲ ਵੱਡੇ ਵੱਡੇ ਵਾਲ ਤੇ ਮੈਂ ਕਿਹਾ ਮਾਤਾ ਜੀ ਤੁਹਾਨੂੰ ਜਦੋਂ ਮਿਲਿਆ ਆਖਰੀ ਵਾਰੀ ਤੁਸੀਂ ਕਿੱਦਾਂ ਕਹਿੰਦੇ 11:30 ਸੁੱਤਾ ਉੱਠਿਆ ਮੈਂ ਰੋਟੀ ਬਣਾਤੀ ਨਹਾ ਧੋ ਲਿਆ ਰੋਟੀ ਖਾ ਲਈ ਫਿਰ ਸੌਂ ਗਿਆ ਮੈਂ ਕਿਹਾ ਮਾਤਾ ਫੇਰ ਕਹਿੰਦੇ ਫੇਰ ਮੈਂ 3 ਵਜੇ ਫੇਰ ਮੈਨੂੰ ਲੱਗਿਆ ਵੀ ਇਹ ਸੌ ਸੁੱਤਾ ਪਿਆ ਇਹਨੂੰ ਭੁੱਖ ਲੱਗੀ ਹੋਣੀ ਰੋਟੀ ਥੋੜੀ ਖਾਧੀ ਹੈ ਕਹਿੰਦੇ ਮੈਂ ਬਨਾਨਾ ਸ਼ੇਕ ਬਣਾ ਕੇ ਮੈਂ ਬਣਾ ਕੇ ਹੀ ਲੈ ਗਈ ਸੁੱਤੇ ਨੂੰ ਉਠਾਇਆ ਮੈਂ ਕਿਹਾ ਪੁੱਤ ਸ਼ੁੱਭ ਦੀਪ ਨਾਂ ਸੀ ਨਾ ਅੱਧਾ ਨਾਲ ਨੀ ਸ਼ੁੱਭ ਮੈਂ ਕਿਹਾ ਪੁੱਤ ਸ਼ੁੱਭ ਲੈ ਫੜ ਆ ਬਨਾਨਾ ਸ਼ੇਕ ਬਣਾਇਆ ਪੀ ਲੈ ਕਹਿੰਦੇ ਉਹ ਉੱਠਿਆ ਕਹਿੰਦਾ ਬੇਬੇ ਭੁੱਖ ਲੱਗੀ ਸੀ ਕਹਿੰਦੇ 2 ਗਲਾਸ ਪੀ ਲੈ ਕਹਿੰਦੇ ਮੇਰੇ ਨਾਲ ਘੁਲਦਾ ਹੁੰਦਾ ਸੀ ਜਿਵੇਂ ਮਾਂ ਨਾਲ ਬੱਚੇ ਪਿਆਰ ਕਰਦੇ ਲਾਡ ਕਰਦੇ ਨਾ ਜਿਵੇਂ ਕਈ ਬੱਚੇ ਮਾਵਾਂ ਨਾਲ ਬਹੁਤ ਪਿਆਰ ਕਰਦੇ ਤੇ ਕਹਿੰਦਾ ਉਹਦੇ ਮੈਨੂੰ ਪਿੰਡ 'ਚ ਮੌਤ ਹੋਈ ਸੀ ਕਿਸੇ ਦੀ ਮੈਂ ਮੌਤ ਤੇ ਚਲੇ ਗਈ ਬਸ ਉਹ ਇਹਨੇ ਨੂੰ ਆਪਣੇ ਦੋਸਤਾਂ ਨਾਲ ਉਹਦਾ ਟਾਈਮ ਹੋ ਗਿਆ ਜਾਣ ਮੈਂ ਬਨਾਨਾ ਸ਼ੇਕ ਪਿਆ ਕੇ ਮੈਂ ਕਿਹਾ ਪਿੰਡ 'ਚ ਚੱਲੀ ਹਾਂ ਕਿਸੇ ਦੇ ਮੈਂ ਚਲੇ ਗਈ ਤੇ ਉਹ ਇੰਨੇ ਚਿਰ ਨੂੰ ਬਸ ਉਹ ਦੋਸਤਾਂ ਦੇ ਨਾਲ ਨਿਕਲ ਗਿਆ ਰੈਕੀ ਕਰਨ ਵਾਲੇ ਰੈਕੀ ਕਰਦੇ ਰਹੇ ਮਗਰ ਲੱਗੇ ਆਏ ਮਗਰ ਲੱਗੇ ਰਹੇ ਬਾਕੀ ਤਾਂ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਵੀ ਕਿਵੇਂ ਗੱਡੀਆਂ ਲਾ ਲਈਆਂ ਕਿਵੇਂ ਸਾਰਾ ਕੁਝ ਕੀਤਾ ਤੇ ਮੈਂ ਕੱਲ ਪਿਤਾ ਉਹਨਾਂ ਨਾਲ ਗੱਲ ਕਰਾਂ ਉਹਨਾਂ ਨੇ ਮੇਰੇ ਨਾਲ ਬੜੇ ਠਾਮੇ ਨਾਲ ਗੱਲ ਕੀਤੀ ਘੰਟਾ ਡੇਢ ਘੰਟਾ ਮੈਂ ਬੈਠਾ ਰਿਹਾ ਮੈਨੂੰ ਕਹਿੰਦੇ ਤੁਹਾਡਾ ਬੜਾ ਸਤਿਕਾਰ ਕਰਦਾ ਸੀ ਕਹਿੰਦਾ ਸੀ ਢੱਡਰੀਆਂ ਵਾਲੇ ਮੇਰੇ ਭਰਾ ਨੇ ਕਹਿੰਦੇ ਮੈਂ ਉਹਨਾਂ ਨੂੰ ਕਹਿਣਾ ਉਹ ਤੂੰ ਭਰਾ ਹਰੇਕ ਨੂੰ ਬਣਾ ਲੈਂਦਾ ਬਾਬਿਆਂ ਨੂੰ ਬਾਬਾ ਜੀ ਕਹਿ ਸਤਿਕਾਰ ਨਾਲ ਕਹਿ ਤੂੰ ਭਾਈ ਕਹੀ ਜਾਂਦਾ ਭਰਾ ਕਹਿੰਦਾ ਨਹੀਂ ਨਹੀਂ ਡੈਡੀ ਬਾਬੇ ਬੂਬੇ ਨੇ ਕਹਿਣਾ ਮੇਰੇ ਤੇ ਭਾਈ ਨੇ ਭਰਾ ਨੇ ਮੇਰੇ ਮੈਨੂੰ ਕਹਿੰਦੇ ਜਿੱਦੇ ਫੋਨ ਤੇ ਗੱਲ ਹੋਇਆ ਕਰੇ ਮੈਨੂੰ ਬੜੇ ਚਾਅ ਨਾਲ ਦੱਸਿਆ ਕਰੇ ਵੀ ਅੱਜ ਮੇਰੀ ਗੱਲ ਹੋਈ ਤੇ ਕਈ ਵਾਰੀ ਜਦੋਂ ਮੈਂ ਕਿਹਾ ਕਰਾਂ ਵੀ ਪੁੱਤ ਕਾਇਮ ਬਾਲਾ ਐ ਨਾ ਬੋਲਿਆ ਕਰ ਐ ਨਾ ਕਰਿਆ ਕਰ ਕਹਿੰਦਾ ਮੈਨੂੰ ਕਿਹਾ ਕਰੇ ਉਹ ਢੱਡਰੀਆਂ ਵਾਲੇ ਕੰਨੀ ਵੇਖ ਉਹ ਇਕੱਲੇ ਹੀ ਅੜਿਆਈ ਫਿਰਦਾ ਲੋਕਾਂ ਨਾਲ ਉਹ ਵੀ ਤੇ ਹੈਗਾ ਹੀ ਹੈ ਕਹਿੰਦੇ ਮੈਨੂੰ ਐ ਕਿਹਾ ਕਰ ਕਹਿੰਦੇ ਜਦੋਂ ਕੋਈ ਗੱਲ ਹੋਇਆ ਕਰੇ ਨਾ ਮੈਨੂੰ ਕਿਹਾ ਕਰੇ ਉਹਦੇ ਕੰਨੀ ਵੇਖ ਉਹ ਵੀ ਤੇ ਹੈਗਾ ਹੀ ਹੈ ਸਾਰਾ ਪੰਥ ਉਹਦੇ ਵਿਰੁੱਧ ਹੈ ਤਾਂ ਵੀ ਕਾਇਮ ਹੈ ਸਟੈਂਡ ਲੈ ਕੇ ਖੜਾ ਹੈ
ਅੜਿਆ ਕਹਿੰਦਾ ਮੈਨੂੰ ਵਿਆਹ ਕਰੇ ਬਾਪੂ ਹੌਸਲਾ ਰੱਖਣਾ ਚਾਹੀਦਾ ਕੈਮ ਤੇ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਹਿਣੀ ਚਾਹੁੰਦਾ ਮੇਰੇ ਵੀਰੋ ਜਿਹੜਾ ਸਾਡਾ ਸਮਾਜ ਹੈ ਨਾ ਜਿਹੜੇ ਸਾਡੇ ਲੋਕ ਹੈ ਸਾਡੇ ਤੇ ਕਈ ਵਾਰੀ ਐਂ ਲੱਗਦਾ ਵੀ ਬੰਦੇ ਨੂੰ ਆਪਣੀ ਕਦਰ ਪਵਾਉਣ ਵਾਸਤੇ ਮਰਨਾ ਪੈਂਦਾ ਸਾਡੇ ਜਿਉਂਦਿਆਂ ਦੀ ਕਦਰ ਨਹੀਂ ਕਰਦੇ ਲੋਕ ਜਿਵੇਂ ਆਪਾਂ ਕਹਿੰਦੇ ਨਾ ਵੀ ਵੇਖੋ ਲੋਕੋ ਅਜੇ ਨਹੀਂ ਹਟਦੇ ਅੜੇ ਨੇ ਆਪਣੀਆਂ ਅੜੀਆਂ ਤੇ ਜਿਉਂਦੇ ਨੂੰ ਤੇ ਪੱਥਰ ਮਾਰਦੇ ਪਿੱਛੋਂ ਦੀਵੇ ਬਾਲਣ ਮੜੀਆਂ ਸੋਚੋ ਇੱਕ ਫੋਨ ਕਾਲ ਐਦਾਂ ਨਾ ਫੋਨ ਕਾਲ ਪਾਰਟੀ ਦੇ ਬੰਦੇ ਨੇ ਫੜਾਇਆ ਫੋਨ ਇੱਕ ਨੇ ਰਿਕਾਰਡ ਕਰ ਲਿਆ ਐਦਾਂ ਕਿਹਾ ਬਾਪੂ ਜੀ ਤੁਹਾਡੀ ਉਡੀਕ ਕਰ ਰਹੇ ਹਾਂ ਆਓ ਇੰਨਾ ਹੀ ਕਿਹਾ ਸੀ ਨਾ ਬਾਪੂ ਜੀ ਆਓ ਇੱਕ ਫੋਨ ਕਾਲ ਤੇ ਲੋਕਾਂ ਚ ਵਾਇਰਲ ਹੋਈ ਇੱਕ ਫੋਨ ਕਾਲ ਨੇ ਸਿੱਧੂ ਨਾਲ ਹਮਦਰਦੀ ਲੋਕਾਂ ਦੀ ਵੇਖੋ ਮਰਨ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ MP ਬਣਾ ਦਿੱਤਾ ਇੱਕ ਫੋਨ ਕਾਲ ਉਹ ਪਤਾ ਕੀ ਕਹਿੰਦਾ ਬਾਪੂ ਜੀ ਤੁਹਾਡੀ ਉਡੀਕ ਕਰ ਰਹੇ ਹਾਂ ਇੱਕ ਫੋਨ ਕਾਲ ਪਰ ਕਮਾਲ ਦੀ ਗੱਲ ਹੈ ਲੋਕ ਵੇਖੋ ਪੰਜਾਬ ਦੇ ਜਿਉਂਦੇ ਨੂੰ ਹਰਾ ਦਿੱਤਾ ਮਰਨ ਤੋਂ ਬਾਅਦ ਉਹਦੀ ਇੱਕ ਕਾਲ ਗੱਲ ਕਰਦੇ ਦੀ ਵਾਇਰਲ ਹੋ ਗਈ MP ਬਣਾ ਦਿੰਦੀ ਹੈ 7 MLA ਦੇ ਬਰਾਬਰ ਤੇ ਜਿਹਦੇ ਜਿਉਂਦਾ ਸੀ ਉਦੋਂ MLA ਦੀ ਇਲੈਕਸ਼ਨ ਚ ਹਾਰ ਗਿਆ ਇਹਦਾ ਮਤਲਬ ਕੀ ਹੈ ਜਿਉਂਦਿਆਂ ਨੂੰ ਤੇ ਪੱਥਰ ਮਾਰਦੇ ਪਿੱਛੋਂ ਦੀਵੇ ਬਾਲਣ ਮੜੀ ਮੜੀ ਸਾਡਾ ਸੁਭਾਅ ਪੰਜਾਬੀ ਅਸੀਂ ਹਮੇਸ਼ਾ ਮਰਨ ਤੋਂ ਬਾਅਦ ਕਦਰ ਕਰਦੇ ਅਸੀਂ ਬਾਅਦ ਚ ਗੱਲਾਂ ਸੁਣਦੇ ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀਰੋ ਧਿਆਨ ਨਾਲ ਸੁਣਿਓ ਜਿਹੜੇ ਸਾਡੇ ਪੰਥਕ ਬੰਦੇ ਨੇ ਨਾ ਪੰਥਕ ਜਿਨ੍ਹਾਂ ਨੂੰ ਅਸੀਂ ਪੰਥਕ ਕਹਿੰਦੇ ਜਿੱਦਣ ਕੋਈ ਗੱਲ ਬਣ ਜੇ ਗੇਟ ਅੱਗੇ ਧਰਨਾ ਲਾਉਣਾ ਵੱਡੇ ਬੰਦੇ ਅੱਗੇ ਧਰਨਾ ਲਾਉਣ ਨੂੰ ਵੀ ਬੜੀ ਬਹਾਦਰੀ ਮੰਨਦੇ ਆ ਅਸੀਂ ਤਾਂ ਮਾਫੀ ਮੰਗਾ ਲਈ ਸਿੱਧੂ ਤੋਂ ਚੁਕਾ ਲਿਆ ਇਹਨਾਂ ਦੀ ਟੌਰ ਬਣ ਗਈ ਇਹ ਦੋਵੇਂ ਇਹਨਾਂ ਦੇ ਦੋਵੇਂ ਹੱਥ ਵਿੱਚ ਲੱਡੂ ਹੈ ਜਿਉਂਦਿਆਂ ਦਵਾਈ ਜਾਣਗੇ ਮਾਫੀਆਂ ਮੰਗਾਈ ਜਾਣਗੇ ਜ਼ਮੀਰ ਮਾਰ ਤਾਂ ਵੀ ਫਾਇਦਾ ਹੀ ਲੈਂਦੇ ਆ ਤੇ ਜੇ ਸਰੀਰ ਮਰ ਜੇ ਤਾਂ ਵੀ ਇਹ ਆਪਣਾ ਫਾਇਦਾ ਹੀ ਲੈਂਦੇ ਸੱਚੇ ਧਿਆਨ ਨਾਲ ਸੁਣਿਓ ਗੱਲ ਸਿੱਧੂ ਮੂਸੇਵਾਲੇ ਦਾ ਪਿਤਾ ਜਿੱਦਣ ਤੁਹਾਨੂੰ ਕਦੇ ਮਿਲਿਆ ਉਹਨੂੰ ਪੁੱਛਿਓ ਮੇਰੇ ਨਾਲ ਕੱਲ ਉਹਨੇ ਗੱਲ ਕੀਤੀ ਹੈ ਕਹਿੰਦੇ ਮਾਈ ਭਾਗੋ ਵਾਲਾ ਗੀਤ ਆਇਆ ਸੀ ਨਾ ਇਹਦਾ ਉਹਦਾ ਇੱਕ ਮਾਈ ਭਾਗੋ ਵਾਲਾ ਗੀਤ ਆਇਆ ਸੀ ਉਦੋਂ ਜਦੋਂ ਉਹਨੇ ਗੀਤ ਗਾਇਆ ਤੇ ਸਾਡੇ ਸਾਰੇ ਪੰਥਕ ਆਗੂਆਂ ਨੇ ਰੌਲਾ ਪਾਤਾ ਕਹਿੰਦੇ ਸਿੱਧੂ ਨੇ ਅਨਰਥ ਕਰਤਾ ਸਿੱਧੂ ਨੇ ਗਲਤ ਕਰਤਾ ਸਿੱਧੂ ਨੇ ਐਂ ਕਰਤਾ ਸਿੱਧੂ ਨੇ ਰੌਲਾ ਪਾਤਾ ਸਾਰਿਆਂ ਨੇ ਉਹ ਮਾਈ ਭਾਗੋ ਵਾਲਾ ਮਸਲਾ ਹੋਇਆ ਤੇ ਸਾਰੇ ਪੰਥਕ ਆਗੂਆਂ ਨੇ ਰੌਲਾ ਪਾਇਆ ਉਹ ਕਹਿੰਦੇ ਵੀ ਇਹਦੇ ਤੋਂ ਮਾਫੀ ਮੰਗਾਓ ਇਹ ਹੋਵੇ ਕੌਣ ਇਹਨੀ ਗੱਲ ਕਹਿਣ ਵਾਲਾ ਉਹਦੇ ਵਿੱਚ ਉਹਨੇ ਗੱਲ ਪਤਾ ਕੀ ਕਹੀ ਸੀ ਗੀਤ ਵਿੱਚ ਮੈਂ ਸਟੈਂਡ ਲਿਆ ਸੀ ਮੈਂ ਕਿਹਾ ਇਹਨੇ ਗਲਤ ਨਹੀਂ ਕਿਹਾ ਉਸ ਵੇਲੇ ਰੌਲਾ ਮੇਰਾ ਜਿਹੜੇ ਆਪਣੇ ਦੀਵਾਨ ਬੰਦ ਹੋਏ ਆ ਨਾ ਮਾਈ ਭਾਗੋ ਵਾਲੇ ਦੇ ਮਸਲੇ ਕਰਕੇ ਹੀ ਹੋਏ ਅਕਾਲ ਤਖ਼ਤ ਤੇ ਕਿਹੜਾ ਮਸਲਾ ਲੈ ਕੇ ਗਏ ਸੀ ਬੋਲੋ ਮਾਈ ਭਾਗੋ ਵਾਲਾ ਤੇ ਮਾਈ ਭਾਗੋ ਵਾਲੇ ਗੀਤ ਵਿੱਚ ਇਹਨਾਂ ਨੂੰ ਪੁੱਛੋ ਵੀ ਹੁਣ ਦੱਸੋ ਵੀ ਗਲਤ ਸੀ ਕਿ ਠੀਕ ਸੀ ਹੁਣ ਇਹਨਾਂ ਨੂੰ ਪੁੱਛੋ ਮਾਈ ਭਾਗੋ ਵਾਲੇ ਗੀਤ ਵਿੱਚ ਪਤਾ ਉਹ ਕੀ ਕਹਿੰਦਾ ਇੱਕ ਲੜਕੀ ਹੈ ਉਹਦੇ ਕੱਪੜੇ ਘੱਟ ਪਾਏ ਹੈ ਉਹ ਕੁੜੀ ਕਹਿੰਦੀ ਹੈ ਵੇਖੀ ਕਿਤੇ ਐਂ ਸਮਝ ਲੈ ਮੈਨੂੰ ਵੀ ਆਹ ਤੁਰੀ ਜਾਂਦੀ ਹੈ ਕਿਤੇ ਹੱਥ ਲਾ ਲਵੇ ਕੱਪੜੇ ਮਾੜੇ ਵੇਖ ਕੇ ਮੇਰਾ ਸੋਹਣਾ ਰੂਪ ਵੇਖ ਕੇ ਮੇਰੇ ਨੇੜੇ ਨਾ ਜੀ ਮੇਰੇ ਚ ਤਸਵੀਰ ਹੈ ਜਿਹੜੀ ਮਾਈ ਭਾਗੋ ਵਾਲੀ ਹੋਈ ਹੈ ਕਿਤੇ ਕੱਪੜੇ ਵੇਖ ਕੇ ਛੇੜ ਲਵੇ
मैं ऐदां दी तेनू लगदी हुई आ, जे नेड़े आया, जे नेड़े आया फिर मेरे तो बुरा कोई नहीं, मेरे च माई भागो वाली तस्वीर है, वेखी कितने तू वेख के मैनू ते मेरे नेड़े आ जाए। तुसीं दसो हर एक लड़की नू ऐदां कहना चाहिए कि नहीं ठोक, हर धी ऐसा कहना चाहिए भी कितने अद्धे जे कपड़े वेख के मैनू सोच ले भी मैनू जना खना ही मैनू छेड़ सकता है, आ मैं जे कपड़े थोड़े पाए है ना घट पाए है जिदा का मेरा फैशन करन नू जी कीता मैं कर लिया, पर इहदा मतलब ए नहीं सारियां नू परमिशन मिल गई है भी जना खना मैनू छेड़ सकता है। साडे च तसीर है माई भागो दी, वेखी कितने इहदे च गलत हैगी सी गल, कोई गलत नहीं सी गल तो ठीक की थी। मैं भी सुनी मैं क्या गल तो गलत की थी, गल तो ठीक की है, पर सारे पंथक आगू सत्कार कमेटियां वाले ने सिद्धू के गेट अगे धरना लाया सी, मां तो माफी मंगाओ प्यो तो माफी मंगाओ। कल उहदे प्यो ने मैनूं दस्सिया कहिंदे असीं ना दिल्ली नूं जा रहे सी, फोन आया करे तेरी मां दी, फोन आया करे तेरी भैण दी, तेरी मां दी, मावां भैणां दीआं कहिंदे इन्नियां गालां दिल्ली तक कहने गाला ही कटी गए, गाला ही कटी गए, गाला ही कटी गए, गाला ही कटी गए। कहने मैं फोन चक लिया करा, मैनू उस वेले क्या करे ओ डैडी फोन ना चक, तू फोन चक लेना तेनू फिर गाल कटू कोई ना कोई। कहने मैं क्या यार कोई अपना ना कर लवे, कहने इनिया गाला कटिया मैनू क्या कहने सत्कार कमेटी आले बोलदे आ, मैं क्या करा बो है कि सत्कार कमेटी आले कढ दिओ गाला यार, ਉਦਾਂ ਤੇ ਤੁਸੀਂ ਸਤਿਕਾਰ ਕਮੇਟੀ ਵਾਲੇ ਹੋ, ਗਾਲਾਂ ਕੱਢੀ ਜਾਂਦੀਆਂ ਮੈਨੂੰ। ਕਹਿੰਦੇ ਮਾਵਾਂ ਭੈਣਾਂ ਦੀਆਂ ਸਾਰੇ ਰਾਹ ਗਾਲਾਂ ਕੱਢੀ ਗਈ। ਕਹਿੰਦੇ ਫਿਰ ਜਦੋਂ ਇੰਨੀਆਂ ਗਾਲਾਂ ਮੈਨੂੰ ਪਈਆਂ ਪਿਓ ਨੂੰ, ਜਿਹੜਾ ਪਿਓ ਪੱਗ ਲਾਈ ਸੀ ਨਾ ਜਿਹਨੇ ਉਹਨੂੰ ਇੰਨੀਆਂ ਗਾਲਾਂ ਕੱਢੀਆਂ, ਕੱਢੀਆਂ ਪਤਾ ਚੋਲਿਆਂ ਵਾਲਿਆਂ ਨੇ, ਅਸੀਂ ਆ ਪੰਥ ਦੇ ਠੇਕੇ ਦਾ, ਅਸੀਂ ਆ ਵੱਡੇ ਸਿੱਖ, ਅਸੀਂ ਆ ਬਾਬੇ, ਅਸੀਂ ਦੱਸਾਂਗੇ ਸਤਿਕਾਰ ਕੀ ਚੀਜ਼ ਹੈ, ਅਸੀਂ ਦੱਸਾਂਗੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਿਵੇਂ ਕਰਨਾ। ਕਹਿੰਦੇ ਜਦੋਂ ਉਹਨੇ ਇਦਾਂ ਇਦਾਂ ਮੇਰੀ ਬੇਇੱਜ਼ਤੀ ਹੋਈ ਨਾ, ਫਿਰ ਉੱਥੋਂ ਕਹਿੰਦੇ ਉਹਨੇ ਪਿਓ ਵੱਲੋਂ ਗਾਣਾ ਲਿਖਿਆ ਸੀ। ਕਹਿੰਦੇ ਮਿੰਟ ਚ ਐਂ ਫੋਨ ਤੇ ਲਿਖਿਆ ਦਿੱਲੀ ਜਾਂਦੇ ਆ ਮੈਨੂੰ ਗਾਲਾਂ ਕੱਢ ਰਹੇ ਸੀ। ਕਹਿੰਦੇ ਉਦੋਂ ਉਦੋਂ ਫਿਰ ਇਹਨੇ ਮੈਨੂੰ ਕਿਹਾ ਸੀ ਦਸ ਪੁੱਤ ਤੇਰਾ ਹੈੱਡ ਡਾਊਨ ਕਾਸਟ ਤੋਂ ਪਿਓ ਨੇ ਕਿਹਾ, ਆ ਜਿਹੜਾ ਸੀ ਨਾ ਚੰਗਾ ਪਾਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸ ਤੋਂ, ਗੇਟ ਅੱਗੇ ਬੋਰਡ ਲੈ ਕੇ ਖੜੇ ਸੀ ਤੇ ਮਗਰ ਮੱਛ ਦੇ ਹੰਝੂ ਵਹਾਉਂਦੇ ਆ ਜਦੋਂ ਅਗਲਾ ਮਰ ਜਾਂਦਾ। ਕਹਿੰਦੇ ਬੰਦਾ ਹੀ ਬੜਾ ਚੰਗਾ ਸੀ, ਇਹ ਤੇ ਪੰਜਾਬ ਦਾ ਪੁੱਤ ਸੀ, ਤੁਹਾਡੇ ਲਈ ਤੇ ਗਦਾਰ ਸੀ ਯਾਰ, ਅੱਜ ਪੰਜਾਬ ਦਾ ਪੁੱਤ ਬਣ ਗਿਆ। ਗਾਇਆ ਹਲਾ ਕੇ ਰੱਖਤਾ ਉਹਦੇ ਅੰਦਰ ਤੋਂ ਜੋ ਨਿਕਲਿਆ ਮੇਰੇ ਨਾਲੋਂ ਵੱਧ। ਚਲੋ ਤੁਸੀਂ ਤੇ ਗੀਤ ਤੁਹਾਨੂੰ ਤੇ ਯਾਦ ਹੋਣਾ ਹੈ ਇਹ ਮੁੰਡਿਆਂ ਨੂੰ ਤੇ ਬਹੁਤਿਆਂ ਨੂੰ ਤੇ ਦਸ ਦਸ ਪੁੱਤ ਤੇਰਾ ਹੈੱਡ ਡਾਊਨ ਕਾਸਟ ਤੋਂ ਚੰਗਾ ਪਲਾ ਹੱਸਦਾ ਸੀ ਮੌਨ ਕਾਸਟ ਤੋਂ, ਆ ਕਿਹੜੇ ਦਰਵਾਜੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਕਾਸਟ ਤੋਂ, ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦਾ, ਕੁਝ ਨੇ ਆਏ ਇੱਥੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰੇ ਅੱਗੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ, ਵੱਡੇ ਬੰਦਿਆਂ ਦੇ ਨਾਲ ਨਾ ਅੱਡਾ ਲੈ ਕੇ ਨਾਮ ਬਣਾਉਂਦੇ ਆ, ਉਦਾਂ ਤੇ ਨਾਮ ਹੁੰਦਾ ਨਹੀਂ ਪਰ ਟੌਰ ਪਤਾ ਕਦੇ ਬਣਾਉਂਦੇ ਆ। ਸਿੱਧੂ ਦੀ ਮਾਂ ਨੇ ਮਾਫੀ ਮੰਗ ਲਈ ਓਏ ਝੁਕਾਤਾ ਨਾ, ਅੜਿਆ ਨਹੀਂ ਪਰ ਕਮਾਲ ਦੀ ਗੱਲ ਹੈ ਬੰਦੇ ਨੇ ਨਾ ਗੁੱਸਾ ਤੇ ਰੱਖਿਆ ਹੋਣਾ ਪਰ ਕਈ ਮਹੀਨਿਆਂ ਬਾਅਦ ਆ ਜਦੋਂ ਗੀਤ ਆਇਆ ਸੀ ਇਹਨੇ ਤਰਥੱਲੀ ਵਜਾ ਦਿੱਤੀ ਸੀ, ਫੱਟੀਆਂ ਲੈ ਕੇ ਖੜਿਆਂ ਦੇ ਅੱਗੇ ਤੇ ਨਹੀਂ ਗਿਆ ਹੋਣਾ ਨਾ ਉਹਨਾਂ ਨੂੰ ਕੁਝ ਕਿਹਾ, ਉਦੋਂ ਤੇ ਹੱਥ ਜੋੜ ਕੇ ਮਾਫੀ ਮੰਗੀ, ਕਹਿੰਦਾ ਸੀ ਨਾ ਕੋਈ ਤੁਸੀਂ ਮੇਰੀ ਮਾਂ ਤੋਂ ਵੀ ਮਾਫੀ ਮੰਗਾ ਲਈ, ਤੁਸੀਂ ਮੇਰੇ ਪਿਓ ਤੋਂ ਵੀ ਮਾਫੀ ਮੰਗਾ ਲਈ, ਮੈਂ ਹੋਰ ਕੀ ਕਰਾਂ, ਨਾਲੇ ਗਲਤੀ ਨਹੀਂ ਸੀ ਕੀਤੀ, ਗਲਤ ਨਹੀਂ ਸੀ ਬੋਲਿਆ, ਗੱਲ ਉਹਨੇ ਠੀਕ ਕੀਤੀ ਸੀ ਪਰ ਇਹਨਾਂ ਨੇ ਮਾਫੀ ਮੰਗਾਈ ਸੀ। ਵੱਡੇ ਪੁੱਤ ਨੇ ਇਹ ਦੱਸਣਗੇ, ਉਹਦੀਆਂ ਇੰਟਰਵਿਊ ਸੁਣੋ ਕਹਿੰਦਾ ਇਹ ਦੱਸਣਗੇ ਗੁਰੂ ਨਾਲ ਪਿਆਰ ਕਿੱਦਾਂ ਕਰਨਾ ਹੈ।
रब नाल प्यार किदां करना, मैनू पता बाबा मेरा कौन है ते मेरा बाबे नाल की रिश्ता है, मेरे बारे बाबा जानदा, बाबे बारे मैं जानदा, ये विचोले कौन हुंदे ने जिहड़े विचाले खड़े ने। आ इदां ठोक के कहिंदा सी ओह सी सिद्धू भीड़ तों वखरा अलग अलग यार, कौन वाले बड़े आए ते बड़े गए, बड़े जम्मे ते बड़े मरे, पर सच है 21वीं सदी है जिहड़ी आ चलदी, ਇਸ ਸਦੀ ਦਾ ਨਾਇਕ ਰਹੇਗਾ ਉਹ ਬੰਦਾ, ਨਾ ਇੰਨੀ ਬੱਲੇ ਬੱਲੇ ਕਿਸੇ ਨੂੰ ਮਿਲਣੀ ਤੇ ਨਾ ਇੰਨਾ ਲੋਕਾਂ ਨੂੰ ਪਿਆਰ ਮਿਲਣਾ ਕਿਸੇ ਬੰਦੇ ਕਿਸੇ ਬੰਦੇ। ਮੈਂ ਨਾ ਸੁਣੋ, ਮੈਂ ਟੋਰਾਂਟੋ ਕੈਨੇਡਾ ਵਿੱਚ ਇੱਕ ਬੰਦੇ ਦੇ ਘਰੇ ਗਿਆ, ਉਹ ਮੈਨੂੰ ਕਹਿੰਦਾ ਜੀ ਸਾਡੀ ਟੈਟੂ ਬਣਾਉਣ ਵਾਲੀ ਸ਼ੋਪ ਹੈ, ਅੱਠ ਬੰਦੇ ਸਵੇਰ ਤੋਂ ਸ਼ਾਮ ਤੱਕ ਟੈਟੂ ਬਣਾ ਰਹੇ ਆ ਤੇ ਟੈਟੂ ਬਣ ਰਹੇ ਆ ਸਿਰਫ ਸਿੱਧੂ ਦੇ, ਸਿੱਧੂ ਦੇ, ਸਿੱਧੂ ਦਾ ਟੈਟੂ ਹਰ ਇੱਕ ਨੇ ਬਾਂਹ ਦੇ ਉੱਤੇ। ਕੋਈ ਵੀ ਧਾਰਮਿਕ ਬੰਦਾ ਇੱਥੇ ਤੱਕ ਧਾਰਮਿਕ ਵੀ ਨਹੀਂ ਗਿਆ ਜਿੱਥੇ ਤੱਕ ਇਹ ਬੰਦਾ, ਇਹਨੇ ਫਿੱਕੇ ਪਾਤੇ ਸਾਰੇ। ਕਈ ਤੇ ਆ ਸਾਡੇ ਚੋਲਿਆਂ ਵਾਲੇ ਤੜਫੇ ਫਿਰਦੇ ਆ, ਇੰਨਾ ਚੜ੍ਹਾਈ ਇਹ ਐਂ ਉਹਦੇ ਅਜੇ ਵੀ ਤੜਫਦੇ ਆ, ਕਹਿੰਦੇ ਇੰਨੀ ਚੜ੍ਹਾਈ ਕਿਉਂ ਹੋਈ, ਲੋਕੀ ਇੰਨਾ ਪਿਆਰ ਕਿਉਂ ਕਰਦੇ ਆ, ਇੱਡੇ ਇੱਡੇ ਬੱਚੇ ਪਿਆਰ ਕਰਦੇ। ਪਤਾ ਗੱਲ ਕੀ ਹੈ, ਗੱਲ ਗਾਉਣ ਦੀ ਨਹੀਂ ਹੁੰਦੀ ਵੀਰ, ਗੱਲ ਹੁੰਦੀ ਹੈ ਬੜਕ ਦੀ, ਗੱਲ ਹੁੰਦੀ ਹੈ ਠੋਕ ਠੋਕ ਕੇ ਰੱਖਣ ਦੀ, ਗਲਤ ਨੂੰ ਗਲਤ ਠੋਕ ਕੇ ਕਿਹਾ। ਜੇ ਤੇਰੀ ਚੜ੍ਹਾਈ ਹੋ ਗਈ ਤੇ ਹੇਟ ਮਿਲਣੀ ਹੈ ਇੱਥੇ, ਇੱਥੇ ਕੰਟਰੋਵਰਸੀ ਹੋਣੀ ਹੈ, ਰੋਜ਼ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ। ਇਹ ਕਿੰਨੇ ਕਿਹਾ, ਪਿਓ ਪੁੱਤ ਨੂੰ ਕਹਿੰਦਾ, ਸਾਰੇ ਰਾਹ ਪਿਓ ਕਹਿੰਦਾ ਬਲਕੌਰ ਸਿਓ ਮੈਨੂੰ ਦੱਸਿਆ, ਕਹਿੰਦੇ ਸਾਰੇ ਰਾਹ ਗਾਲਾਂ ਕੱਢਦੇ ਗਏ ਲੋਕ, ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ, ਜਿਹੜਾ ਫੋਨ ਲਾਇਆ ਕਰੇ ਗਾਲ ਕੱਢਿਆ ਕਰੇ। ਕਹਿੰਦਾ ਰੋਣ ਵਾਲਾ ਹੋ ਗਿਆ, ਦੁਖੀ ਹੋ ਗਿਆ ਵੀ ਯਾਰ ਇੱਦਾਂ ਤੇ ਮੈਂ ਮਾੜਾ ਕੁਛ ਨਹੀਂ ਕੀਤਾ, ਇਹਨਾਂ ਨੇ ਸਾਰਿਆਂ ਨੇ ਵੈਰੀ ਬਣ ਗਏ ਮੇਰੇ। ਮੈਂ ਤੁਹਾਨੂੰ ਤੋਂ ਪੁੱਛਦਾ ਵੀ ਕਦੇ ਅੱਜ ਤੱਕ ਮੈਂ ਗੁਰੂ ਦੇ ਵਿਰੁੱਧ ਬੋਲਿਆ ਆਪਣੀ ਜ਼ਿੰਦਗੀ, ਸਾਧਾਂ ਦੇ ਵਿਰੁੱਧ ਭਲਾ ਬੋਲੋ, ਠੋਕ ਕੇ ਬੋਲਿਆ, ਪਖੰਡ ਦੇ ਵਿਰੁੱਧ, ਲੁੱਟ ਦੇ ਵਿਰੁੱਧ, ਧੰਦੇ ਦੇ ਵਿਰੁੱਧ ਠੋਕ ਕੇ ਬੋਲਿਆ ਨਾ, ਪਰ ਇਹ ਕਹਿੰਦੇ ਇਹਨੇ ਵੀ ਗੁਰੂ ਦਾ ਦੁਖੀ ਹੈ। ਹਰ ਵੇਲੇ ਸਕਿਉਰਿਟੀ ਤੇ ਜਿੱਦੇ ਗੋਲੀ ਵੱਜੀ ਸੀ ਨਾ, ਮੈਨੂੰ ਸੱਚੀ ਆਪਣੇ ਵਾਲਾ ਅਟੈਕ ਯਾਦ ਆ ਗਿਆ ਸੀ, ਐਂ ਬਲੋਰੋ ਗੱਡੀ ਸੀ, ਐਂ ਅੱਗੇ ਲਾਤੀ ਸੀ, ਐਂ ਗੋਲੀਆਂ ਚੱਲੀਆਂ ਸੀ, ਭੁਪਿੰਦਰ ਸਿੰਘ ਨੂੰ ਮਾਰਤਾ ਸੀ ਮੈਂ ਪਿਛਲੀ ਸੀਟ ਤੇ, ਗੱਡੀ ਵੱਡੀ ਸੀ ਕੱਢ ਕੇ ਲੈ ਗਈ, ਧੱਕ ਕੇ ਲੈ ਗਈ, ਜੇ ਗੱਡੀ ਉਦਾਂ ਦੀ ਹੁੰਦੀ ਤੇ ਭੋਗ ਸਾਰਿਆਂ ਦਾ ਹੀ ਪੈ ਜਾਂਦਾ ਨਾਲ ਦੀ। ਪਰ ਮੈਂ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ, ਮੈਨੂੰ ਜਵਾਬ ਵੀਰੋ, ਸਿੱਧੂ ਦਾ ਮਰਨਾ ਸਾਹ ਰੋਕਣੇ, ਸਾਹ ਰੋਕਦੇ ਕਿਸੇ ਬੰਦੇ ਦੇ ਇਨਸਾਨ ਦੇ, ਤੇ ਭੁਪਿੰਦਰ ਸਿੰਘ ਦੇ ਸਾਹ ਰੋਕਣੇ, ਇਹ ਕੰਮ ਮਾਰਨਾ ਕਿਸੇ ਨੂੰ ਕੰਮ ਸੇਮ ਹੈ ਕਿ ਨਹੀਂ? ਸੇਮ ਹੈ ਨਾ, ਪਰ ਉਹ ਤੇ ਕਹਿੰਦੇ ਨੇ ਅਸੀਂ ਗੈਂਗਸਟਰ ਹਾਂ, ਅਸੀਂ ਲੈਂਦੇ ਹਾਂ ਜ਼ਿੰਮੇਵਾਰੀ, ਪਰ ਜਿਨ੍ਹਾਂ ਨੇ ਸਾਡੇ ਤੇ ਛਬੀਲ ਲਾਈ ਸੀ ਭਲਾ ਇਹ ਕੰਮ ਕਿਹਦੇ ਵਾਲਾ ਕੀਤਾ ਸੀ? ਗੱਜ ਗੱਜ ਹੋਰ ਗੱਜ। ਅੱਛਾ ਅੱਛਾ, ਉਹ ਆਪਣੇ ਆਪ ਨੂੰ ਕਹਿੰਦੇ ਕੀ? ਉਹ ਕਹਿੰਦੇ ਨੇ ਵੀ ਅਸੀਂ ਬੰਦੇ ਮਾਰਨ ਵਾਲੇ ਬੰਦੇ ਹਾਂ, ਉਹ ਤਾਂ ਕਹਿੰਦੇ ਨੇ ਅਸੀਂ ਤੇ ਯਾਰ ਜੀ ਦਾਨ ਦੇ ਭਗਤੀ ਲਾਇਨ ਹਰ ਸਿਓ ਲੈਣ ਮਲਾਏ, ਅਸੀਂ ਤੇ ਭਗਤੀ ਕਰਾਉਣ ਵਾਲੇ, ਅਸੀਂ ਤੇ ਨਾਮ ਜਪਾਉਣੇ। ਮੇਰੀ ਗੱਲ ਸੁਣ ਧਿਆਨ ਨਾਲ ਸੁਣਿਆ, ਕਹਿੰਦੇ ਚਿੜਾ ਤੇ ਚਿੜੀ ਬੈਠੇ ਸੀ ਦਰਖਤ ਤੇ, ਸ਼ਿਕਾਰੀ ਤੁਰਿਆ ਆਵੇ, ਚਿੜੀ ਕਹਿੰਦੀ ਹੈ ਸ਼ਿਕਾਰੀ ਮਾਰੂ, ਸ਼ਿਕਾਰੀ ਮਾਰੂ, ਚਿੜਾ ਕਹਿੰਦਾ ਫਿਕਰ ਨਾ ਕਰ, ਕਿਹੜੀ ਗੱਲ, ਕੀ ਕਹਿੰਦਾ, ਸਾਦਾ ਜਿਹਾ ਬੰਦਾ ਹੈ, ਭਲਾ ਮਾਨਸ ਜਿਹਾ ਬੰਦਾ ਹੈ, ਪਹਿਰਾਵਾ ਤੇ ਵੇਖ ਲੈ। ਕਹਿੰਦਾ ਚਿੜੀ ਕਹਿੰਦੀ ਉੱਡ ਚੱਲੀਏ, ਚਿੜਾ ਕਹਿੰਦਾ ਮੈਂ ਨਹੀਂ, ਬੰਦਾ ਆਇਆ ਨੇੜੇ ਸਾਧ ਬਣ ਕੇ ਆਇਆ, ਜਦੋਂ ਨੇੜੇ ਆਇਆ ਮਾਰਿਆ ਤੀਰ ਤੇ ਚਿੜਾ ਖਤਮ ਕਰਤਾ ਨਾਲ ਹੀ ਮਾਰ। ਉਹ ਚਿੜੀ ਜਿਹੜੀ ਸੀ ਨਾ,
ਉਹ ਚਿੜੀ ਸੀ ਜਿਹੜੀ ਉਹ ਬਾਦਸ਼ਾਹ ਕੋਲ ਗਈ ਕਹਿੰਦੀ ਇਨਸਾਫ ਦਿਓ ਕਹਿੰਦੇ ਬਾਦਸ਼ਾਹ ਨੇ ਬੰਦਾ ਬੁਲਾ ਲਿਆ ਕਹਿੰਦੇ ਚਿੜੀਏ ਜਿਹੜੀ ਵੀ ਸਜ਼ਾ ਦੇਣੀ ਹੈ ਲੈ ਦੇ ਲੈ ਇਹਨੂੰ ਇਹ ਬੰਦੇ ਨੂੰ ਜਿਹੜੀ ਸਜ਼ਾ ਦੇਣੀ ਹੈ ਦੇ ਲੈ ਚਿੜੀ ਕਹਿੰਦੀ ਮੈਂ ਇੱਕੋ ਗੱਲ ਕਹਿਣੀ ਚਾਹੁੰਦੀ ਹਾਂ ਉਹ ਸ਼ਿਕਾਰੀਆ ਕਹਿੰਦੇ ਕੀ ਉਹ ਸ਼ਿਕਾਰੀਆ ਕਹਿੰਦਾ ਕੀ ਕਹਿੰਦੇ ਜੇ ਆਉਣਾ ਸੀ ਉਹ ਸ਼ਰਾਫਤ ਵਾਲਾ ਚੋਲਾ ਪਾ ਕੇ ਨਾ ਆਉਂਦਾ ਸ਼ਿਕਾਰੀ ਬਣ ਕੇ ਆਉਂਦਾ ਸਿੱਧਾ ਜੇ ਸ਼ਿਕਾਰੀ ਹੈ ਤੇ ਸ਼ਿਕਾਰੀ ਦਿਸਤ ਜੇ ਧਰਮੀ ਹੈ ਤੇ ਧਰਮੀ ਦਿਸ ਜੇ ਗੁੰਡਾ ਹੈ ਤੇ ਗੁੰਡਾ ਹੀ ਦਿਸ ਜੋ ਹੈਗਾ ਉਹ ਦਿਸ ਤੂੰ ਪਹਿਰਾਵਾ ਪਾ ਕੇ ਆ ਗਿਆ ਧਰਮੀਆਂ ਵਾਲਾ ਕੰਮ ਕਿਹੜਾ ਕਰ ਗਿਆ ਮੈਂ ਤੇ ਤੈਨੂੰ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਬਈ ਜੇ ਆਉਣਾ ਸੀ ਨਾ ਤੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਹੀਂ ਸੀ ਜੋ ਹੈਗਾ ਉਦਾਂ ਇਹਦੇ ਨਾਲ ਵੀ ਆਈ ਹੈ ਕਈ ਤੇ ਕਹਿੰਦੇ ਫੈਨ ਆ ਤੇਰੇ ਜਿਹੜਾ ਰੈਕੀ ਕਰਨ ਵਾਲਾ ਸੀ ਫੋਟੋ ਖਿਚਾ ਕੇ ਗਿਆ ਸੀ ਕਹਿੰਦਾ ਮੈਂ ਤੇਰਾ ਫੈਨ ਉਹਦਾ ਯਾਰ ਕਹਿੰਦਾ ਜਦੋਂ ਗੱਡੀ ਚਲਾਉਂਦਾ ਸੀ ਨਾ ਗੱਡੀਆਂ ਵਾਲੇ ਹਾਰਨ ਮਾਰਦੇ ਪਿੱਛੇ ਗੱਡੀ ਆ ਗਈ ਗੱਡੀ ਲੱਗੀ ਕਹਿੰਦੇ ਮੈਂ ਸੀ ਗੱਡੀ ਲੱਗੀ ਪਿੱਛੇ ਕਹਿੰਦਾ ਯਾਰ ਕੋਈ ਫੋਟੋ ਖਿਚਾਉਣ ਵਾਲੇ ਹੋਣਗੇ ਕੋਈ ਫੈਨ ਫੈਨ ਬਣ ਕੇ ਸ਼ਰਾਫਤ ਵਾਲੇ ਕੱਪੜੇ ਇਹ ਤੇ ਗੱਲ ਮੈਂ ਅੱਜ ਵੀ ਕਹਿਣੀ ਚਾਹੁੰਦਾ ਵੀ ਜਿੰਨੇ ਵੀ ਨੇ ਨਾ ਵੀਰ ਜਿਹੜੇ ਗੈਂਗਸਟਰ ਨੇ ਉਹ ਗੈਂਗਸਟਰ ਹੀ ਰਹਿਣ ਗੁੰਡੇ ਸ਼ਰਾਫਤਾਂ ਵਾਲੇ ਸ਼ਰਾਫਤ ਵਾਲਾ ਪਹਿਰਾਵਾ ਪਾ ਕੇ ਨਾ ਜਿੱਦਾਂ ਦੇ ਹੈਗੇ ਆ ਉਦਾਂ ਦੇ ਦਿਸਣ ਮਾਂ ਦਾ ਇਕੱਲਾ ਪੁੱਤ ਤੇ ਮੈਂ ਨਾ ਤੁਹਾਨੂੰ ਦੱਸਦਾ ਸੀ ਉਹਦੀ ਮਾਂ ਨੇ ਜੂੜਾ ਗੁੰਡਿਆ ਕੱਲੀ ਕੱਲੀ ਮਾਰ ਵਾਤੀ ਕੱਲੀ ਕੱਲੀ ਅੱਖ ਵਾਤੀ ਮੈਂ ਉਦੋਂ ਦੀਵਾਨ ਚ ਗੱਲ ਕਰਦਾ ਸੀ ਮੈਂ ਕਿਹਾ ਓਏ ਮਾਂ ਗੁਜਰੀ ਵੇਲੇ ਕੈਮਰਾ ਹੀ ਨਹੀਂ ਸੀ ਹੁੰਦਾ ਮਾਂ ਗੁਜਰੀ ਤਿਆਰ ਕਰਦੀ ਸੀ ਸਾਹਿਬਜ਼ਾਦਿਆਂ ਨੂੰ ਨਾ ਉਦੋਂ ਕੈਮਰਾ ਹੀ ਨਹੀਂ ਸੀ ਹੁੰਦਾ ਫਿਰ ਉਹ ਮਾਤਾ ਗੁਜਰੀ ਨੂੰ ਧੱਕਾ ਮਾਰਿਆ ਬੁਰਜ ਤੋਂ ਉਦੋਂ ਕੈਮਰੇ ਹੀ ਨਹੀਂ ਸੀ ਹੁੰਦੇ ਉਹ ਜਦੋਂ ਇੱਕ ਮਾਂ ਪੁੱਤ ਤੋਰਦੀ ਹੈ ਨਾ ਹਰ ਬੰਦਾ ਜੁੜਿਆ ਹੋਇਆ ਜਿਹੜਾ ਨਾ ਆਪਣੀ ਮਾਂ ਨੂੰ ਯਾਦ ਕਰਦਾ ਉੱਥੇ ਹਰ ਔਰਤ ਅੱਜ ਹਾਲ ਪਤਾ ਕਿਉਂ ਸਿੱਧੂ ਦੀ ਮਾਂ ਦਾ ਪੁੱਛਦੀ ਹੈ ਕਿਉਂਕਿ ਉਹ ਵੀ ਇੱਕ ਮਾਂ ਹੈ ਤੇ ਮੈਂ ਨਾ ਕੱਲ ਜਿੰਨਾ ਚਿਰ ਬੈਠਾ ਰਿਹਾ ਮੈਂ ਕਿਉਂਕਿ ਮੇਰਾ ਸੁਭਾਅ ਮੈਂ ਬੜੀ ਬਰੀਕੀ ਨਾਲ ਨੋਟ ਕਰਦਾ ਹੁੰਦਾ ਮੈਂ ਉਹਦੇ ਪਿਓ ਦਾ ਹੱਥ ਕਿੰਨਾ ਚਿਰ ਮੈਂ ਹੱਥ 'ਚ ਫੜੀ ਰੱਖਿਆ ਮੈਂ ਬੈਠਾ ਰਿਹਾ ਖੁਸ਼ੀ ਮੈਂ ਵਾਰ ਵਾਰ ਮੈਂ ਤੁਹਾਡੀ ਸਿਹਤ ਤੇ ਕਹਿਣ ਤੁਹਾਡੀ ਸਿਹਤ ਕਿਵੇਂ ਮੈਂ ਮਾਂ ਨੂੰ ਪੁੱਛਾਂ ਠੀਕ ਹੈ ਪਿਓ ਮੈਨੂੰ ਗੱਲਾਂ ਦੱਸੀ ਜਾਵੇ ਮਾਂ ਨਾ ਹਰ ਪੰਜ ਮਿੰਟ ਬਾਅਦ ਦੋ ਕੁ ਮਿੰਟ ਬਾਅਦ ਤਿੰਨ ਕੁ ਮਿੰਟ ਬਾਅਦ ਹੌਕਾ ਲਿਆ ਕਰੇ ਫਿਰ ਦੋ ਕੁ ਮਿੰਟ ਬਾਅਦ ਵੱਡਾ ਸਾਰਾ ਹੌਕਾ ਲਿਆ ਕਰੇ ਮੇਰੇ ਕੋਲ ਉਹ ਮਾਂ ਜਿੰਨਾ ਚਿਰ ਬੈਠੀ ਰਹੀ ਤਕਰੀਬਨ ਇੱਕ ਘੰਟਾ ਹਰ ਦੋ ਮਿੰਟ ਬਾਅਦ ਹੌਕਾ ਉਹ ਰੋ ਨਹੀਂ ਸੀ ਰਹੀ ਸਿੱਧੂ ਦੀ ਮਾਂ ਨੇ ਅੱਖਾਂ ਨਹੀਂ ਭਰੀਆਂ ਮੇਰੇ ਸਾਹਮਣੇ ਪਿਓ ਰੋਇਆ ਪਰ ਮਾਂ ਨਹੀਂ ਰੋਈ ਪਰ ਮੈਂ ਵੇਖਦਾ ਸੀ ਹੋ ਕੇ ਲਈ ਜਾਂਦਾ ਪਿਓ ਗੱਲਾਂ ਸੁਣਾਈ ਜਾਂਦਾ ਸੀ ਉਹ ਹੋ ਕੇ ਲਈ ਜਿਹੜਾ ਉਹ ਥਾਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਹਾਡਾ ਪੁੱਤ ਆਪਣਾ ਨਾਮ ਇੰਨਾ ਅਮਰ ਕਰ ਗਿਆ ਤੁਸੀਂ ਅਮਰ ਹੋ ਗਏ ਵੀ ਹਾਂ ਇਹ ਯਾਰ ਮੈਂ ਵੇਖ ਰਿਹਾ ਸੀ ਜਿੱਥੇ ਸੰਸਕਾਰ ਹੋਇਆ ਨਾ ਉੱਥੇ ਸਾਰਾ ਦਿਨ ਗੱਡੀਆਂ ਆਉਂਦੀਆਂ ਲਾਈਨ ਲੱਗੀ ਰਹਿੰਦੀ ਲੋਕਾਂ ਦੀ ਉੱਥੇ ਜਾਣ ਵਾਲਿਆਂ ਦੀ ਉਹ ਥਾਂ ਨੂੰ ਵੇਖਣ ਵਾਲਿਆਂ ਦੀ ਗੋਰੇ ਰੋਂਦੇ ਵੇਖੇ ਕਾਲੇ ਰੋਂਦੇ ਵੇਖੇ ਇੰਨਾ ਪਿਆਰ ਲੋਕ ਕਰਦੇ ਸੀ ਪਰ ਸਾਡਾ ਸੁਭਾਅ ਹੈ ਅਸੀਂ ਮਰਿਆਂ ਨਾਲ ਹੀ ਪਿਆਰ ਕਰਦੇ ਮਰਨ ਤੋਂ ਬਾਅਦ ਅਸੀਂ ਕਦਰ ਕਰਦੇ ਮਰਨ ਤੋਂ ਬਾਅਦ ਸਾਨੂੰ ਯਾਦ ਆਉਂਦੀ ਮਰਨ ਤੋਂ ਬਾਅਦ ਅਸੀਂ ਗੱਲਾਂ ਪਰ ਜੇ ਕਦਰ ਕਰਨੀ ਨਾ ਵੀਰੋ ਤੇ ਜਿਉਂਦਿਆਂ ਦੀ ਕਰੋ ਜਿਉਂਦਿਆਂ ਅਸੀਂ ਸਤਾਉਣ ਵਾਲੀ ਕਸਰ ਨਹੀਂ ਛੱਡ ਸਕਦੇ
ਜਿਉਂਦਿਆਂ ਅਸੀਂ ਕੋਈ ਕਸਰ ਨਹੀਂ ਛੱਡਦੇ ਤੰਗ ਕਰਨ ਵਾਲੀ ਤੜਫਾਉਣ ਵਾਲੀ ਬਾਅਦ ਵਿੱਚ ਫਿਰ ਮੜੀਆਂ ਦੇ ਦੀਵੇ ਬਾਅਦ ਇਮੋਸ਼ਨ ਨਹੀਂ ਸੀ ਜਜ਼ਬਾਤੀ ਆਪਣੇ ਜਜ਼ਬਾਤਾਂ ਤੇ ਕਾਬੂ ਪਾਉਣਾ ਸਿੱਖੀਏ ਕਾਇਮ ਹੋਣਾ ਸੋ ਉਸ ਵੀਰ ਦਾ ਜਿਹੜਾ ਜਾਣਾ ਮੈਂ ਹੁਣ ਜਦੋਂ ਉਦੋਂ ਬਾਹਰ ਸੀ ਤੇ ਇੰਨੇ ਕੁ ਮੈਨੂੰ ਫੋਨ ਆਇਆ ਤੁਸੀਂ ਆਪਣਾ ਭਾਈ ਸਾਹਿਬ